सोरठ महला पहला ते तुकी। हुण महाराज ने पहला चौ तुकी उचारिया सी, चार अठा बत्ती ते दो चौंती पंक्तियां सी, हुण ते तुकी। हुण एक पौड़ी विच तीन तुकां होणगियां, अठ तिया चौबी ते दो छब्बी पंक्तियां दा शब्द होवेगा। आसा मनसा बंधनी भाई, कर्म धर्म बंधकारी, पाप पुन्न जग जाया भाई, बिनसै नाम विसारी। कहने भाई इस लोक की आसा ते परलोक की मनसा, या कह लो मनसा कहने बुद्धि, बुद्धि की जो आसा है यही बंधनी रस्सियां पईयां होईयां आपां नूं, अते कर्म धर्म बंधकारी। सो जिन्ने बंध पाउण वाले हन, कर्म धर्म सारे बंधन च ही पाउंदे ने। क्यों? कोई बंदा बड़े खुश होकर दान करदा भी मैनू इन्ना मिले, ओ इस जन्म च ना मिलिया फिर की करेगा, फिर उन्हें अगला जन्म लेना पऊ वह लैण वास्ते। महाराज कहने कर्म धर्म बंधकारी, जिन्ना भी कर्म धर्म दिखावे मात्र करते हो, नाम नूं छड्ड के गुरसिखी नूं छड्ड के, यह मुड़ मुड़ के फिर ले आउंदा वापस आपां नूं। कहने भाई पापा पुन्ना द्वारा सारे जगत नूं परमेश्वर ने पैदा किया, जिहदे जिन्ने पुन्न ने पाप ने, पापा पुन्ना ने सारे संसार नूं पैदा किया, ते जीव वाहिगुरु दा नाम भुला के बिनसै नास हो रहा है। यह माया जग मोहनी पाई, कर्म सभे बेकारी। यह माया ही जगत विच सब दे मोहने वाली है, इहदे प्रभाव करके जीव सब विकार रूप कर्मां नूं करदे ने। सुन पंडित कर्माकारी, महाराज सच्चे पातशाह कहिंदे सुन पंडित कर्माकारी, विश्राम पंडित है। कहिंदे कर्मां दे कारी भाव करन वाले पंडित तूं सुनना कर, तैनूं चाहीदा कि कारी हुंदी दवाई औषधि, औषधि रूप जो कर्म है उन्हां नूं कर। मुड़ के की करना आना इत्थे, जेड़े कर्म करके फिर वापस मुड़ना पैना वो कर्म ना कर, तू ध्यान कर। जित कर्म सुख उपजै भाई, सो आत्म तत् विचारी रहाओ। ए भाई जिस कर्म दे करन नाल सुख उपजै, पैदा हुंदा सुख, सो आत्म तत् दे विचार ने रूपी कर्म नूं कर। तू आत्म तत् नूं विचार, अंदरों अंदर देख आत्मा अपने अंदर है रहाओ। विश्राम दे के फरमाउंदे हन महाराज, शास्त्र वेद बकै खड़ो भाई, कर्म करो संसारी। सो इस प्रकार फरमाउंदे ने शास्त्र वेद बकै खड़ो भाई, ज्यादा तो भाई ते ही विश्राम आ जाने। हे भाई तू खड़ो के, इस प्रकार कहने भाई खड़ो के, खड़ा होके तू शास्त्र ते वेदां नूं बकै उचारना, कदे इधर हथ मार के कदे उधर टारा मारना, ते कर्म तू संसारी करना, भाव संसार विच पैण वाले कर्मां नूं करना। जे तेनू तरन की इच्छा तो संसारी जेड़े संसियां दे अरी जो कर्म ने उन्हां कर्मां नूं ना कर। इस प्रकार तू जेड़े संसियां दे अरी ने जो कर्म, उन्हां कर्मां नूं तू कर जेड़े संसा पाउंदे ने, वो कर्म ना कर, ये ध्यान कर। तू पाखंड मैल ना चूकई भाई, अंतर मैल विकारी। महाराज सच्चे पातशाह फरमाउंदे हन कि भाई पखंड दे करन नाल राग द्वैष रूपी मैल दूर नहीं हुंदी, पखंड दे करन नाल हिरदे अंदर विकारां रूपी मैल उल्टा चिमड़ जांदी होर। इन बिद डूबी माकुरी भाई, ऊंडी सिर कै भारी। ये जीव रूप इस्त्री संसार विच इस प्रकार डुब रही जिवें माकुरी मकड़ी हुंदी, धानां विचों जीआं नूं खा के ते जाले नूं पसार के उड़दी है, वो दो चार हाथ ऊंडी उड़ के सिर दे भार हो के फिर डिग पैंदी है, क्योंकि जीआं दे खाण करके उहदा सिर भारा हो जांदा है। इसे प्रकार जीव रूप स्त्री सकाम कर्मां नूं करके स्वर्ग विच जांदी है, उत्थे पुन्न कर्मां दा फल भोग के फिर थले डिग पैंदी है दुनिया च। फिर फायदा की? पहले ही महाराज सच्चे पातशाह कहिंदे नाम नूं इकट्ठा करो, ते जे पुन कट्ठे करदे इन्हां नाल तां भार ही वधदा, मुड़ के स्वर्गां च जाके फिर मुड़ के इत्थे दुनिया च डिगण दा की फायदा। दुरमत कणी विगूती भाई, दूजा भाए खवाई। ये भाई जिहड़ी दुरमत है ना, खोटी बुद्धि करके घनी सृष्टि जिन्नी है सारी विगूती तो भाव खराब हो रही है, अते द्वैत भा करके परमेश्वर वल्लों खुआई है, खुआई हुंदी भुली होई, भुल रही है। ये इस प्रकार फरमाउंदे हन, बिन सतगुर नाम ना पाई है भाई, बिन नामै भरम ना जाई। ये भाई सतगुरां तो बिना नाम की प्राप्ति नहीं हुंदी, नाम प्राप्त नहीं हुंदा महाराज जी तो बिना, अते नाम जपे तो बिना भरम नहीं जांदा।
सतगुर सेवे ता सुख पाए भाई आवण जान रहाई। ये भाई सतगुरां नूं सेवना कर तां तू सुख नूं पाएगा ते जम्मण मरण तो रहाई तो भाव रहत हो जाएगा। साच सहज गुरते उपजै भाई मन निर्मल साचे समाई। भाई गुरां दी कृपा नाल जदों साच सहज हुंदा सच्चा ज्ञान पैदा होवे तां मन निर्मल हुंदा। जदों मन निर्मल होया उदों सच सरूप दे विच जीव दी फिर समाई हुंदी है। गुर सेवे सो बूझै भाई गुर बिन मागो ना पाई। महाराज फरमाउंदे भाई जो गुरां नूं सेवदा उही वाहिगुरु नूं समझदा, उहनूं समझ लगदी है, बूझै तो भाव बुझदा। गुरां तों बिना परमेश्वर दी प्राप्ति दा मार्ग जिहड़ा रस्ता नहीं पाया जांदा, प्राप्त नहीं हुंदा। नकली गुरु निक्कियां निक्कियां चीज़ां च फसा के बंदियां नूं ऐं फसाई बैठे ने, मुड़ के सारिआं ने डिग पैणा थल्ले। जिस अंतर लोभ के कर्म कमावै भाई कूड़ बोल बिख खाई। भाई जिहड़े बंदे दे हिरदे अंदर पदार्थां दा लोभ है वह श्रेष्ठ कर्मां नूं किवें कर सकदा? कहिंदे उह तां झूठ बोलने रूप जहर खाई जांदा। पंडित दही विलोई है भाई विचों निकलै तत्थ। जल मथी है जल देखी है भाई एहो जग एह वत्थ। ये भाई जे दही विलोईए रिड़कना करिए तां विचों तत्थ हुंदा मक्खन निकलदा। जे पानी नूं मथी जाइए रिड़की जाइए तां जाली देखी दा। फिर घंटे बाद देख लो, दो घंटे बाद देख लो, दस घंटे बाद देख लो, की देखना? पानी दा पानी ही है, मक्खन तां निकले ही नहीं है। जल मथी है जल देखी है भाई। ये जगत भी यही चीज है, यही वस्तु है भाई। यो जग यहा वत यही वस्तु है। एवं कहते भाई ये पंडित निष्काम कर्म दुध ते उपासना रूप दही नूं रिड़कीए विचारीए तां विचों ज्ञान रूप मक्खण निकलदा। सकाम कर्म रूपी पाणी नूं जे रिड़कीए तां कोई संसारक सुख रूप जल ही देखण विच आउंदा है। निष्काम हो जाओ। महाराज कहने सकाम कर्म करना तां पाणी रिड़कण वाली गल है। सो ये जगत इहा वत ये जल वस्तु वांग ही है। इस प्रकार जिवें जल चों कुछ निकलदा नहीं इवें संसार दे विचों समान तां जिन्ना मर्जी इकट्ठा कर लो पाणी वांगू ही है, फिर छड के ही जाणा। निकलना तां कुछ नहीं, उही खुशी जी हुंदी आ समान लिआंदा लिआंदा लिआंदा। हुण गुरबिन भरम विगूची है भाई घट घट दिओ अलख। भाई ये अलख दिओ, परमात्मा तां घट घट विच व्यापक है पर गुरां तों बिना उहदी प्राप्ति ना होण करके भरम विच पै के जीव खराब ही हुंदा है। एहो जग तागो सूत को भाई दहत दह दिस बद हो माए। भाई ये सारा जगत कच्चे सूत दे धागे धागे वांगू है, दसों दिशा विच माया रूपी सो पाण करके जो बद हो तो पाप बन्निया होया, माया दी पाह चढ़ी हुई है। पाण एहो तन माया पाहिया प्यारे नीतरा लभ रंगाए, मेरा कंतना भावै चोला प्यारे कौं धन सेजा जाए। इस करके महाराज सच्चे पातशाह फरमाउंदे हन ये जगत माया रूपी सूत दे मोह रूपी धागे नाल दसों दिशा विच भाव चारे पासे बन्निया होया। बिन गुर गांठ ना छूटा ही भाई थाके कर्म कमाए। हुण गुरां तों बिना वर्ण आश्रम रूपी जिहड़ी गठ छुटदी नहीं, कई जीव गुरां तों बिना कर्मां नूं कमा के थक गए ने, सिरे नहीं लगदी गड्डी। एहो जग भरम भुलाया भाई कहना किशू ना जाए। भाई ये सारा जगत भरम विच भुलाया होया, कहना करिए तां कुछ कहा नहीं जांदा। गुर मिलिया पौ मन वसै भाई पै मरना सच लेख। भाई गुरां नाल मिलन करके मन विच परमेश्वर दा जे डर वसै तो पाप वसदा। जदों डर वसदा गल तां उदों बनदी है। सच्चे लेखां द्वारे फिर परमेश्वर दा डर धार के जीवत भा तो मरना करे। मज्जन दान चंग्याईया भाई दरगह नाम विशेख। भाई जिन्ने मर्जी मज्जन कर लो, इशनान कर लवे, किन्ने दान कर लवे, किन्नियां चंग्याईयां कर लवे, पर इन्हां सारिआं नालों परमेश्वर की दरगाह दे विच परमेश्वर दे नाम की ही विशेषता है। गुर अंकस जिन नाम दृढ़ाया भाई मन वसिया चूका भेख। 636 अंक ते फरमाउंदे भाई जिन्हां नूं गुरां ने नाम दृढ़ाउणा कीता ना, नाम दृढ़ाउण रूप अंकस हुंदा कुंडा मारिया, उहदा मन जिहड़ा है ना हाथी वर्गा भाव पहलां अवैड़ा ही तुरिया फिरदा सी, उहदा मन रूपी हाथी वसीकार हो गया, उहदे बस विच आ गया। सो जिहदा मन रूपी हाथी वसीकार होया
ਉਹਦਾ ਕਹਿੰਦੇ ਦੇਖੋ ਜਿਹੜਾ ਭੇਖ ਧਾਰਨਾ ਜੂਨੀਆਂ ਰੂਪ ਭੇਖ ਧਾਰਨਾ ਚੁੱਕ ਗਿਆ ਖਤਮ ਹੋ ਗਿਆ। ਇੱਕ ਤਾਂ ਭੇਖ ਕੱਪੜੇ ਦਾ ਹੁੰਦਾ, ਇੱਕ ਜੂਨੀਆਂ ਧਾਰਨ ਦਾ ਭੇਖ ਹੁੰਦਾ। ਇਹੋ ਤਨ ਹਾਟ ਸਰਾਫ ਕੋ ਭਾਈ ਵੱਖਰ ਨਾਮ ਅਪਾਰ, ਇਹੋ ਵੱਖਰ ਵਾਪਾਰੀ ਸੋ ਦ੍ਰਿੜੈ ਭਾਈ ਗੁਰ ਸ਼ਬਦ ਕਰੇ ਵਿਚਾਰ। ਕਹਿੰਦੇ ਭਾਈ ਜੋ ਗੁਰਾਂ ਦਾ ਤਨ ਹੈ ਨਾ, ਇਹੀ ਇੱਕ ਸਰਾਫ ਦੀ ਹੱਟੀ ਹੈ। ਸੋ ਇਸ ਹੱਟ ਵਿੱਚ ਪਰਮੇਸ਼ਰ ਦਾ ਨਾਮ ਰੂਪ ਅਪਾਰ ਵੱਖਰ ਤੋਂ ਭਾਵ ਸ਼ਬਦ ਹੈ। ਇਹ ਭਾਈ ਕਹਿੰਦੇ ਨਾਮ ਰੂਪ ਸੌਦੇ ਨੂੰ ਵਪਾਰੀ ਜਗਿਆਸੂ ਦ੍ਰਿੜ ਕਰਦਾ, ਜੋ ਗੁਰੂ ਸਾਹਿਬਾਂ ਦੇ ਉਪਦੇਸ਼ ਦਾ ਵਿਚਾਰ ਕਰਦਾ। ਧਨ ਵਾਪਾਰੀ ਨਾਨਕਾ ਭਾਈ ਮੇਲ ਕਰੇ ਵਾਪਾਰ, ਇਹ ਭਾਈ ਉਹ ਵਪਾਰੀ ਵਪਾਰ ਦੇ ਕਰਾਉਣ ਵਾਲੇ ਗੁਰੂ ਸਾਹਿਬ ਜੀ ਧੰਤਾ ਯੋਗ ਨੇ, ਜਿਹੜੇ ਪਰਮੇਸ਼ਰ ਦੇ ਨਾਲ ਮੇਲ ਹੁੰਦਾ, ਮੇਲਣੇ ਦਾ ਵਪਾਰ ਕਰਾਉਂਦੇ ਆਪਾਂ ਨੂੰ। ਸੋਰਠ ਮਹੱਲਾ ਪਹਿਲਾ, ਜਿੰਨੀ ਸਤਿਗੁਰ ਸੇਵਿਆ ਪਿਆਰੇ ਤਿਨਕੇ ਸਾਥ ਤਰੇ। ਸੋ ਇਸ ਪ੍ਰਕਾਰ ਇਹ ਵੀ ਤੇਤੂ ਕੀ ਹੋਈ ਸ਼ਬਦ ਚੱਲ ਰਹੇ ਨੇ, ਹਲੇ ਬਦਲਿਆ ਨਹੀਂ ਮਹਾਰਾਜ ਨੇ, ਤਿੰਨ ਤੁਕਾਂ ਆਉਣਗੀਆਂ। ਕਹਿੰਦੇ ਪਿਆਰੇ ਜਿਨ੍ਹਾਂ ਨੇ ਸਤਿਗੁਰਾਂ ਨੂੰ ਸੇਵਣਾ ਕੀਤਾ, ਉਹਨਾਂ ਸਾਥਾਂ ਦੇ ਸਾਥ ਤਰ ਗਏ, ਪਤਾ ਨਹੀਂ ਕਿੰਨੇ ਤਰ ਗਏ, ਉਹਨਾਂ ਦੇ ਸਾਥ ਨਾਲ ਲੱਗਣ ਵਾਲੇ ਵੀ ਸੰਸਾਰ ਸਮੁੰਦਰ ਤੋਂ ਤਰ ਗਏ। ਤਿੰਨਾਂ ਠਾਕ ਨਾ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ। ਕਹਿੰਦੇ ਪਿਆਰੇ ਉਹਨਾਂ ਗੁਰਮੁਖਾਂ ਨੂੰ ਕੋਈ ਵੀ ਰੋਕਾ ਨਹੀਂ ਪਾਉਂਦਾ, ਠਾਕ ਨਹੀਂ ਹੁੰਦਾ, ਠਾਕ ਤੋਂ ਭਾਵ ਰੋਕਣਾ, ਜਿਹਦੇ ਰਸਨ ਆਦਿਕ ਇੰਦਰੇ ਨਾਮ ਅੰਮ੍ਰਿਤ ਕਰਕੇ ਹਰੇ ਭਰੇ ਹੋਏ ਨੇ, ਵਾਹਿਗੁਰੂ ਵਾਹਿਗੁਰੂ ਕਰਕੇ। ਬੂਡੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੇ, ਇਹ ਪਿਆਰੇ ਜੋ ਪੁਰਸ਼ ਵਾਹਿਗੁਰੂ ਦੇ ਭੈ ਭਾਵ ਡਰ ਸੋ ਘਾਰੇ ਤੋਂ ਬਿਨਾਂ ਪਾਪਾਂ ਕਰਕੇ ਭਾਰੇ ਹੋਏ ਪਏ ਨੇ ਨਾ, ਡਰ ਨਹੀਂ ਧਾਰਿਆ, ਡਰ ਧਾਰੇ ਤੋਂ ਬਿਨਾਂ ਪਾਪਾਂ ਕਰਕੇ ਭਾਰੇ ਨੇ, ਉਹ ਸੰਸਾਰ ਸਮੁੰਦਰ ਵਿੱਚ ਡੁੱਬ ਗਏ ਨੇ। ਤੇ ਜਿਨ੍ਹਾਂ ਉੱਤੇ ਕਿਰਪਾ ਦ੍ਰਿਸ਼ਟੀ ਕਰਦਾ ਉਹਨਾਂ ਨੂੰ ਤਾਰ ਦਿੰਦਾ ਵਾਹਿਗੁਰੂ। ਭੀ ਤੂੰ ਹੈ ਸਾਲਾਹਣਾ ਪਿਆਰੇ ਭੀ ਤੇਰੀ ਸਾਲਾਹ, ਭੀ ਹੁੰਦਾ ਬੌੜੋ, ਇਹ ਪਿਆਰੇ ਵਾਹਿਗੁਰੂ ਤੂੰ ਸਲਾਹੁਣੇ ਯੋਗ ਹੈ, ਪਿੱਛੇ ਵੀ ਅਸੀਂ ਤੇਰੀ ਸਲਾਹਾ ਕਰਦੇ ਸੀਗੇ, ਸੋ ਅਸੀਂ ਹੁਣ ਵੀ ਕਰਦੇ ਹਾਂ, ਅੱਗੇ ਨੂੰ ਵੀ ਕਰਾਂਗੇ, ਕਿਰਪਾ ਕਰੋ ਸਾਡੇ ਤੇ, ਰਹਿਮਤ ਰੱਖਿਓ, ਮਿਹਰ ਕਰਿਓ। ਵਿਣ ਬੋਹਿਤ ਭੈ ਡੁੱਬੀ ਹੈ ਪਿਆਰੇ ਕੰਧੀ ਪਾਏ ਕਹਾ ਰਹਾਓ, ਇਹ ਪਿਆਰੇ ਨਾਮ ਗਿਆਨ ਰੂਪ ਜਹਾਜ਼ ਤੋਂ ਬਿਨਾਂ ਭੈਦਾਇਕ ਸੰਸਾਰ ਸਮੁੰਦਰ ਵਿੱਚ ਡੁੱਬਣਾ ਹੀ ਹੁੰਦਾ, ਅਤੇ ਸੰਸਾਰ ਕੰਧੀ ਹੁੰਦਾ ਕਿਨਾਰੇ ਉੱਪਰ, ਕਹਾ ਡੰਡ ਰੌਲਾ ਪੈ ਰਿਹਾ, ਇਹਨਾਂ ਕਾਮ ਆਦਿਕਾਂ ਨੇ ਫਲਾਣੇ ਰਿਖੀ ਦਾ ਬੁਰਾ ਹਾਲ ਕਰਤਾ, ਫਲਾਣੇ ਰਿਖੀ ਦਾ ਭੈੜਾ ਹਾਲ ਕਰਤਾ, ਪਰਲੋਕ ਰੂਪ ਕੰਧੀ ਉੱਪਰ ਡੰਡ ਰੌਲਾ ਪੈ ਰਿਹਾ ਕਿ ਫਲਾਣੇ ਫਲਾਣੇ ਪਾਪੀ ਦਾ ਬੁਰਾ ਹਾਲ ਹੋ ਰਿਹਾ, ਉੱਥੇ ਕੁੱਟ ਪੈ ਰਹੀ ਆ ਉਹਨੂੰ, ਇਹ ਬਚ ਕੇ ਰਹੋ ਕਾਮ ਕ੍ਰੋਧ ਤੋਂ, ਹੇ ਕਾਮੰ ਨਰਕ ਵਿਸਰਾਮੰ, ਉਚਾਰ ਉਚਾਰ ਕੇ ਕਹਿੰਦੇ ਮਹਾਰਾਜ, ਕਹਿੰਦੇ ਦੇਖਿਓ ਕਿਤੇ ਫਸ ਜਾਓ। ਸਾਲਾਹੀ ਸਾਲਾਹਣਾ ਪਿਆਰੇ ਦੂਜਾ ਅਵਰ ਨਾ ਕੋਏ, ਇਹ ਪਿਆਰੇ ਸਲਾਉਣੇ ਵਾਲਾ ਹੋ ਕੇ ਤੂੰ ਉਹਨੂੰ ਸਲਾਉਣਾ ਕਰ, ਉਹ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ ਭਾਈ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ, ਇਹ ਪਿਆਰੇ ਜਿਹੜੇ ਪੁਰਸ਼ ਮੇਰੇ ਵਾਹਿਗੁਰੂ ਨੂੰ ਸਲਾਉਂਦੇ ਆ ਉਹ ਸਭ ਤੋਂ ਭਲੇ ਚੰਗੇ ਨੇ, ਜੋ ਗੁਰ ਸ਼ਬਦ ਵਿੱਚ ਰੱਤੇ ਨੇ ਉਹਨਾਂ ਨੂੰ ਰੰਗ ਹੁੰਦਾ, ਆਨੰਦ ਹੀ ਪ੍ਰਾਪਤ ਹੁੰਦਾ, ਉਹਨਾਂ ਦੇ ਉੱਤੇ ਅਕਾਲ ਪੁਰਖ ਮਹਾਰਾਜ ਦੀ ਕਿਰਪਾ ਹੀ ਹੁੰਦੀ ਹੈ। ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਸ ਲੈ ਤਤ ਬਿਲੋਏ, ਇਹ ਪਿਆਰੇ ਜੇ ਕਹਿੰਦੇ ਉਸ ਗੁਰਮੁਖ ਦੀ ਸੰਗਤ ਕਰਨੀ ਆਪਾਂ ਨੂੰ ਮਿਲ ਜੇ ਨਾ, ਤਾਂ ਤੂੰ ਤਤ ਜਿਹੜਾ ਤਤ ਰਸ ਨੂੰ ਬਿਲੋਏ ਹੁੰਦਾ, ਬਿਲੋਏ ਲੈ ਕੀ ਵਿਚਾਰ ਕਰ ਲੈਣਾ ਕਰ, ਫਿਰ ਤੇਰੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋਣੀ ਹੈ। ਇਸ ਪ੍ਰਕਾਰ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸੱਚਾ ਨੀਸਾਣ, ਇਹ ਪਿਆਰੇ ਸੱਚੇ ਨਾਮ ਰੂਪ ਪਰਵਾਨਾ ਇਹ ਲੋਕ ਵਿੱਚ ਪਤ ਆਬਰੋ ਦੇਣ ਵਾਲਾ, ਅਤੇ ਸੱਚਾ ਨਾਮ ਰੂਪ ਜਿਹੜਾ ਪਰਵਾਨਾ ਪਰਲੋਕ ਵਿੱਚ ਵੀ ਪਤ ਆਬਰੋ ਦੇਣ ਵਾਲਾ ਹੈ। ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਪਛਾਣ, ਹੇ ਪਿਆਰੇ ਜੋ ਵੀ ਸੰਸਾਰ ਵਿੱਚ ਆਇਆ ਨਾ ਉਹਦਾ ਚੰਗਾ ਮਾੜਾ ਕਰਮ ਸਭ ਚਿੱਤਰ ਗੁਪਤ ਲਿਖ ਕੇ ਲੈ ਜਾਣਾ ਕਰਦੇ ਨਾਲ, ਇਸੇ ਕਰਕੇ ਜੀਵ ਨੂੰ ਚਾਹੀਦਾ ਉਸ ਹੁਕਮੀ ਨੂੰ ਪਛਾਣਨਾ ਕਰੇ। ਗੁਰਬਿਨ ਹੁਕਮ ਨਾ ਬੂਝੀਐ ਪਿਆਰੇ ਸੱਚੇ ਸਾਚਾ ਤਾਣ, ਇਹ ਪਿਆਰੇ ਗੁਰਾਂ ਤੋਂ ਬਿਨਾਂ ਉਸ ਵਾਹਿਗੁਰੂ ਦਾ ਹੁਕਮ ਨਹੀਂ ਬੁੱਝਿਆ ਜਾਂਦਾ, ਉਸ ਸੱਚੇ ਦਾ ਸੱਚਾ ਹੀ ਤਾਣ ਤੋਂ ਭਾਵ ਬਲ ਹੈ। ਹੁਕਮੈ ਅੰਦਰ ਨਿੰਮਿਆ ਪਿਆਰੇ ਹੁਕਮੈ ਉਧਰ ਮਝਾਰ, ਪਰਮੇਸ਼ਰ ਦੇ ਹੁਕਮ ਵਿੱਚ ਹੀ ਇਹ ਜੀਵ ਨਿੰਮਿਆ, ਨਿੰਮ ਦਾ ਭਾਵ ਮਾਤਾ ਪਿਤਾ ਦੇ ਰਕਤ ਬੀਜ ਦਾ ਮਿਲਾਪ ਹੁੰਦਾ, ਅਤੇ ਪਰਮੇਸ਼ਰ ਦੇ ਹੁਕਮ ਨਾਲ ਹੀ ਮਾਤਾ ਦੇ ਪੇਟ ਮਝਾਰ ਵਿੱਚ, ਇਹ ਮਝਾਰ ਤੋਂ ਭਾਵ ਕਹੀਏ ਵਿੱਚ ਉਧਰ ਦੇ ਵਿੱਚ ਨਿਵਾਸ ਕਰਦਾ, ਉਹਦੇ ਹੁਕਮ ਅਨੁਸਾਰ ਹੁੰਦਾ ਸਾਰਾ ਕੁਛ।
ਜਿਨ੍ਹਾਂ ਨੂੰ ਔਲਾਦ ਨਹੀਂ ਮਿਲਦੀ ਉਹ ਵੀ ਉਹਦੇ ਹੁਕਮ ਅਨੁਸਾਰ ਹੀ ਨਹੀਂ ਮਿਲਦੀ, ਜਿਨ੍ਹਾਂ ਨੂੰ ਮਿਲਦੀ ਉਹ ਵੀ ਉਹਦੇ ਹੁਕਮ ਵਿੱਚ ਹੀ ਮਿਲਦੀ ਹੈ। ਤਾਂ ਤੇ ਜੇ ਨਹੀਂ ਮਿਲਦੀ ਤਾਂ ਪਰਮੇਸ਼ਰ ਨੂੰ ਇਰਾਦੋ ਮੂਲ ਮੰਤਰ ਦਾ ਪਾਠ ਕਰੋ, ਜ਼ਿਆਦਾ ਤੋਂ ਜ਼ਿਆਦਾ ਜਪਜੀ ਸਾਹਿਬ ਦੇ ਪਾਠ ਕਰੋ, ਵਾਹਿਗੁਰੂ ਤੂੰ ਹੀ ਦੇਣਾ। ਸੋ ਮਾਤਾ ਸੁਲੱਖਣੀ ਨੇ ਇੱਕ ਪੁੱਤਰ ਮੰਗਿਆ, ਮਹਾਰਾਜ ਨੇ 7 ਦੇਤੇ ਉਹਨੂੰ। ਹੁਕਮ ਹੈ ਅੰਦਰ ਜੰਮਿਆ ਪਿਆਰੇ ਉਹਦਾ ਸਿਰ ਕੈ ਭਾਰ। ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਪਿਆਰੇ ਪਰਮੇਸ਼ਰ ਦੇ ਹੁਕਮ ਅੰਦਰ ਹੀ ਫਿਰ ਮਾਤਾ ਦੇ ਸੋ ਜੀਵ ਜਿਹੜਾ ਉਧਰ ਤੋਂ ਬਾਹਰ ਜੰਮਦਾ, ਸਿਰ ਦੇ ਪਰ ਨੇ ਉਹਨਾਂ ਤੋਂ ਪੁੱਠਾ ਹੋਇਆ ਹੋਇਆ। ਗੁਰਮੁਖ ਦਰਗਾਹ ਜਾਣੀਐ ਪਿਆਰੇ ਚੱਲੈ ਕਾਰਜ ਸਾਰ। ਇਹ ਪਿਆਰੇ ਉਹ ਗੁਰਮੁਖ ਦਰਗਾਹ ਵਿੱਚ ਸ਼੍ਰੋਮਣੀ ਜਾਣੀਦਾ ਜੋ ਆਪਣੇ ਮੋਕਸ਼ ਰੂਪੀ ਕਾਰਜ ਨੂੰ ਸੰਭਾਲ ਕੇ ਚੱਲਦਾ, ਮੁਕਤੀ ਲੈਂਦਾ ਜਿਹੜਾ। ਹੁਕਮੈ ਅੰਦਰ ਆਇਆ ਪਿਆਰੇ ਹੁਕਮੇ ਜਾਂਦੋ ਜਾਏ। ਇਹ ਪਿਆਰੇ ਪਰਮੇਸ਼ਰ ਦੇ ਹੁਕਮ ਅੰਦਰ ਹੀ ਜੀਵ ਆਉਂਦਾ, ਹੁਕਮੇ ਦੇ ਅੰਦਰ ਹੀ ਪਰਲੋਕ ਨੂੰ ਚਲਿਆ ਜਾਂਦਾ, ਜਾਏ ਭਾਵ ਜਗ੍ਹਾ ਉੱਪਰ ਚਲਾ ਜਾਂਦੋ ਜਾਂਦਾ, ਹੁਕਮੇ ਜਾਂਦੋ ਜਾਏ। ਉਹਦੇ ਹੁਕਮ ਅੰਦਰ ਹੀ ਪਰਲੋਕ ਰੂਪ ਜਗ੍ਹਾ ਉੱਪਰ ਚਲਿਆ ਜਾਂਦਾ। ਹੁਕਮੇ ਬੰਨ ਚਲਾਈਐ ਪਿਆਰੇ ਮਨਮੁਖ ਲਹਿ ਸਜਾਏ। ਬੰਨ ਦੇ ਥੱਲੇ ਹਲੰਤ ਲਾਈ ਹੋਈ ਹੈ, ਇਸ ਕਰਕੇ ਥੋੜ੍ਹਾ ਜਿਹਾ ਭਾਰਾ ਕਰਕੇ ਬੋਲਣਾ ਬੰਨ। ਇਹ ਪਿਆਰੇ ਪਰਮੇਸ਼ਰ ਦੇ ਹੁਕਮ ਵਿੱਚ ਹੀ ਇਸ ਪ੍ਰਾਣੀ ਨੂੰ ਜਮ ਲੋਕ ਵਿੱਚ ਬੰਨ੍ਹ ਕੇ ਚਲਾਇਆ ਜਾਂਦਾ ਅਤੇ ਮਨਮੁੱਖ ਪੁਰਸ਼ ਜਿਹੜੇ ਨਰਕਾਂ ਦੀ ਸਜ਼ਾ ਲੈਂਦੇ ਆ। ਹੁਕਮੇ ਸ਼ਬਦ ਪਛਾਣੀਐ ਪਿਆਰੇ ਦਰਗਹਿ ਪੈਦਾ ਜਾਏ। ਇਹ ਪਿਆਰੇ ਗੁਰਮੁਖਾ ਪਰਮੇਸ਼ਰ ਦੇ ਹੁਕਮ ਵਿੱਚ ਹੀ ਬ੍ਰਹਮ ਨੂੰ ਪਛਾਣਦਾ ਜੀਵ, ਸ਼ਬਦ ਤੋਂ ਭਾਵ ਬ੍ਰਹਮ, ਅਤੇ ਦਰਗਾਹ ਦੇ ਵਿੱਚ ਜਸ ਰੂਪੀ ਪੁਸ਼ਾਕ ਪਹਿਰ ਕੇ ਜਾਂਦਾ। ਹੁਕਮੇ ਗਣਤ ਗਣਾਈਐ ਪਿਆਰੇ ਹੁਕਮੇ ਹਉਮੈ ਦੋਏ। ਇਹ ਪਿਆਰੇ ਇਹ ਪ੍ਰਾਣੀ ਹੁਕਮੰਦਰੀ ਕਰਮਾਂ ਦੀ ਗਿਣਤੀ ਗਣਾਈਐ ਗਣਾਉਂਦਾ ਕਿ ਮੈਨੂੰ ਫਲਾਣਾ ਕਰਮ ਕਰ ਲਿਆ, ਮੈਂ ਫਲਾਣਾ ਕਰਮ ਕਰਾਂਗਾ। ਹੁਕਮ ਦੇ ਵਿੱਚ ਹੀ ਹੰਗਤਾ ਮਮਤਾ ਇਹਨਾਂ ਦੋਹਾਂ ਨੂੰ ਧਾਰਨ ਕਰਦਾ ਜੀਵ। ਹੁਕਮ ਦੇ ਵਿੱਚ ਹੀ ਹੰਗਤਾ ਮਮਤਾ ਆਉਂਦੀ ਆਪਣੇ 'ਚ, ਹੁਕਮ ਵਿੱਚ ਹੀ ਜਾਣੀ ਹੈ। ਇਹੀ ਬੇਨਤੀ ਕਰੋ ਮਹਾਰਾਜ ਨੂੰ, ਦੂਰ ਕਰੋ। ਹੁਕਮੇ ਭਵੈ ਭਵਾਈਐ ਪਿਆਰੇ ਅਵਗਣ ਮੁੱਠੀ ਰੋਏ। ਇਹ ਪਿਆਰੇ ਇਹ ਜੀਵ ਵਾਹਿਗੁਰੂ ਦੇ ਹੁਕਮ ਵਿੱਚ ਹੀ ਕਰਮਾਂ ਦਾ ਭਵਾਇਆ ਹੋਇਆ ਭਵੈ ਪਾਪ ਫਿਰਦਾ। ਭਵੈ ਤੋਂ ਭਾਵ ਸੰਸਾਰ ਵਿੱਚ ਭਵਾਈ ਦਾ, ਅਤੇ ਔਗਣਾਂ ਦੀ ਮੁੱਠੀ ਤੋਂ ਭਾਵ ਲੁੱਟੀ ਹੋਈ ਸ੍ਰਿਸ਼ਟੀ ਜਿਹੜੀ ਰੋਂਦੀ ਜਾਂਦੀ ਦੁਨੀਆਂ 'ਚੋਂ। ਹੁਕਮ ਸਿੰਜਾਪੈ ਸਾਹਕਾ ਪਿਆਰੇ ਸੱਚ ਮਿਲੈ ਵਡਿਆਈ ਹੋਏ। ਇਹ ਪਿਆਰੇ ਜਿਹੜਾ ਜੀਵ ਹੈ ਨਾ, ਸ਼ਾਹ ਤੋਂ ਭਾਵ ਪਰਮਾਤਮਾ ਦਾ ਹੁਕਮ ਸਿੰਜਾਪੈ ਨਿੰਘੇ ਨਾਲ ਹੈ, ਸਿਆਣ ਪਛਾਣੇ ਪਹਿਲਾਂ ਪਰਮਾਤਮਾ ਦੇ ਹੁਕਮ ਨੂੰ ਪਛਾਣੇ, ਫਿਰ ਕਹਿੰਦੇ ਸੱਚ ਦੇ ਮਿਲਣ ਕਰਕੇ ਵਡਿਆਈ ਹੁੰਦੀ ਹੈ। ਆਖਣ ਔਖਾ ਆਖੀਐ ਪਿਆਰੇ ਕਿਉਂ ਸੁਣੀਐ ਸੱਚ ਨਾਉ। ਜਿੰਨੀ ਸੋ ਸਾਲ ਆਇਆ ਪਿਆਰੇ ਹਉ ਤਿੰਨ ਬਲਿਹਾਰੈ ਜਾਓ। ਇਹ ਪਿਆਰੇ ਪਰਮੇਸ਼ਰ ਦਾ ਸਮੱਗਰ ਜਸ ਆਖਣਾ ਬੜਾ ਔਖਾ ਹੈ, ਸਾਰਾ ਜਸ ਨਹੀਂ ਕਹਿ ਸਕਦਾ ਕੋਈ। ਔਖਾ ਤੋਂ ਭਾਵ ਕਠਿਨ ਕਿਹਾ ਜਾਂਦਾ, ਅਤੇ ਔਖਾ ਹੋਣ ਕਰਕੇ ਸੱਚਾ ਨਾਮ ਸੁਣਿਆ ਵੀ ਕਿਵੇਂ ਜਾਵੇ, ਕਿਉਂਕਿ ਨਾਮ ਜਪਣਾ ਕਹਿੰਦੇ ਔਖਾ ਬਹੁਤ ਹੈ। ਕਹਿੰਦੇ ਪਿਆਰੇ ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਸਲਾਹਿਆ, ਅਸੀਂ ਉਹਨਾਂ ਤੋਂ ਬਲਿਹਾਰ ਬਲਿਹਾਰ ਜਾਈਏ। ਨਾਉ ਮਿਲੈ ਸੰਤੋਖੀਆਂ ਪਿਆਰੇ ਨਦਰੀ ਮੇਲ ਮਿਲਾਓ। ਸੰਤੋਖੀਆਂ ਉੱਤੇ ਬਿੰਦੀ ਆ ਕੰਨੇ ਤੇ, ਜਿਨ੍ਹਾਂ ਸੰਤੋਖੀਆਂ ਨੂੰ ਪਿਆਰੇ ਗੁਰਾਂ ਪਾਸੋਂ ਪਰਮੇਸ਼ਰ ਦਾ ਨਾਮ ਮਿਲਿਆ। ਨਦਰੀ ਹੁੰਦਾ ਪਰਮਾਤਮਾ, ਪਰਮਾਤਮਾ ਉਹਨਾਂ ਨੂੰ ਆਪਣੇ ਮੇਲ ਨਾਲ ਫਿਰ ਮਿਲਾ ਲੈਂਦਾ। ਕਾਇਆ ਕਾਗਦ ਜੇ ਥੀਐ ਪਿਆਰੇ ਮਨ ਮਸਵਾਣੀ ਧਾਰ। ਇਹ ਪਿਆਰਿਆ ਕਾਇਆ ਨੂੰ ਵਿਸ਼ੇ ਵਿਕਾਰਾਂ ਤੋਂ ਰਹਿਤ ਕਰਨਾ, ਕਾਇਆ ਹੁੰਦੀ ਬੁੱਧੀ, ਬੁੱਧੀ ਨੂੰ ਸ਼ੁੱਧ ਕਰਨਾ। ਜੇ ਇਹ ਕਾਗਜ਼ ਹੋਵੇ ਤਾਂ ਮਨ ਰੂਪੀ ਮਸਵਾਣੀ ਹੁੰਦੀ ਦਵਾਤ ਵਿੱਚ, ਕਰੁਣਾ ਮੈਤਰੀ ਮੋਤਾ ਪੇਖਿਆ ਆਦਿਕ ਗੁਣਾ ਰੂਪ ਸ਼ਾਹੀ ਨੂੰ ਧਾਰਨਾ ਕਰ। ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ। ਇਹ ਪਿਆਰੇ ਜਿਹੜੀ ਲਲਤਾ ਹੁੰਦੀ ਜਵਾਨ ਆਪਣੀ ਜੇਵਾ, ਜੇਵਾ ਸੱਚੇ ਨਾਮ ਦੇ ਜਪਣੇ ਵਾਲੀ ਨੂੰ ਲੇਖਣ ਕਲਮ ਬਣਾ ਲੈ, ਜ਼ੁਬਾਨ ਨੂੰ ਹੀ ਕਲਮ ਬਣਾ ਲੈ, ਫਿਰ ਵਿਚਾਰ ਕੇ ਹਰੀ ਦੇ ਗੁਣਾਂ ਨੂੰ ਲਿਖਣਾ ਕਰ। ਜ਼ੁਬਾਨ ਦੀ ਕਲਮ ਬਣਾ ਲੈ, ਮਨ ਰੂਪ ਮਸਵਾਣੀ ਦਵਾਤ ਬਣਾ ਲੈ। ਸੋ ਇਹ ਬੁੱਧੀ ਨੂੰ ਸ਼ੁੱਧ ਕਰਨਾ ਜਿਹੜਾ ਕਾਗਜ਼ ਬਣਾ ਲੈ, ਉਹਦੇ ਉੱਤੇ ਜ਼ੁਬਾਨ ਦੇ ਨਾਲ ਹੀ ਵਾਹਿਗੁਰੂ ਵਾਹਿਗੁਰੂ ਲਿਖ। ਧਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਔਰ ਧਾਰ। ਮਹਾਰਾਜ ਕਥਨ ਕਰਦੇ ਪਿਆਰੇ ਜੋ ਪ੍ਰਾਣੀ ਹਿਰਦੇ ਚ ਧਾਰ ਕੇ ਸੱਚੇ ਨਾਮ ਨੂੰ ਲਿਖਦਾ ਨਾ, ਉਹੀ ਲਿਖਾਰੀ ਧਨਤਾ ਦੇ ਯੋਗ ਹੈ। ਸੋਰਠ ਮਹੱਲਾ ਪਹਿਲਾ ਦੋ ਤੁਕੀ। ਸੋ ਇਸ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਕੇ ਫਰਮਾਉਂਦੇ ਹਨ। ਸੋ ਜਿਸ ਤਰ੍ਹਾਂ ਇਸ ਅਸ਼ਟਪਦੀ ਵਿੱਚ ਸਭ ਪੌੜੀਆਂ ਦੋ ਦੋ ਤੁਕਾਂ ਦੀਆਂ ਆਉਣਗੀਆਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ
ਇੱਥੇ ਜਿਹੜਾ ਉਚਾਰਨ ਕੀਤਾ ਦੋ ਤੁਕੀ ਤਾਂ ਦੋ ਦੋ ਤੁਕਾਂ ਵਾਲੀਆਂ ਨੇ, ਇਹ ਆਉਣਗੀਆਂ ਸਾਰੀਆਂ ਪੰਕਤੀਆਂ। ਸੋ ਸੋਠ ਮਹੱਲਾ ਪਹਿਲਾ ਪਹਿਲਾ ਦੋ ਤੁਕੀ ਉਚਾਰਨ ਕਰਦੇ ਨੇ। ਤੂੰ ਗੁਣਦਾਤਾ ਨਿਰਮਲੋ ਭਾਈ, ਨਿਰਮਲ ਨਾ ਮਨ ਹੋਏ, ਹਮ ਅਪਰਾਧੀ ਨਿਰਗੁਣੇ ਭਾਈ, ਤੁਝ ਹੀ ਤੇ ਗੁਣ ਸੋਏ। ਇਹ ਭਾਈ ਭਾਵਨੇ ਯੋਗ ਵਾਹਿਗੁਰੂ ਤੂੰ ਗੁਣਾਂ ਦਾ ਦਾਤਾ, ਤੋਂ ਭਾਵ ਦਾਤਾ ਹੈ। ਸੋ ਭਾਈ ਹੁੰਦਾ ਭਾਵਨੇ ਯੋਗ ਵਾਹਿਗੁਰੂ ਤੂੰ ਗੁਣਾਂ ਦਾ ਦਾਤਾ ਹੈ, ਅਤੇ ਨਿਰਮਲੋ ਭਾਵ ਨਿਰਮਲ ਹੈ, ਅਤੇ ਸਾਡਾ ਮਨ ਨਿਰਮਲ ਨਹੀਂ ਹੋਇਆ। ਤੂੰ ਗੁਣ ਦਾਤਾ ਨਿਰਮਲੋ ਭਾਈ, ਤੂੰ ਤਾਂ ਭਾਈ ਨਿਰਮਲ ਹੀ ਹੈ ਵਾਹਿਗੁਰੂ, ਪਰ ਨਿਰਮਲ ਨਾ ਮਨ ਹੋਏ, ਸਾਡਾ ਮਨ ਨਿਰਮਲ ਨਹੀਂ ਹੋਇਆ। ਹਮ ਅਪਰਾਧੀ ਨਿਰਗੁਣੇ ਭਾਈ, ਤੁਝ ਹੀ ਤੇ ਗੁਣ ਸੋਏ। ਇਹ ਭਾਈ ਭਾਵਨੇ ਯੋਗ ਪਰਮਾਤਮਾ ਜੀ, ਅਸੀਂ ਅਪਰਾਧੀ ਹਾਂ ਅਤੇ ਨਿਰਗੁਣੇ, ਸ਼ੁਭ ਗੁਣਾਂ ਤੋਂ ਰਹਿਤ ਹੈ। ਸੋ ਆਪ ਜੀ ਦੀ ਪ੍ਰਾਪਤੀ ਦੇ ਗੁਣ ਆਪ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦੇ ਨੇ ਮਹਾਰਾਜ ਜੀ, ਆਪ ਸਾਡੇ ਉੱਤੇ ਕਿਰਪਾ ਕਰੋ। ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ, ਇਹ ਮੇਰੇ ਪ੍ਰੀਤਮਾ ਤੂੰ ਆਪ ਪਰਪੰਚ ਦਾ ਕਰਤਾ, ਸਾਰਿਆਂ ਨੂੰ ਉਤਪੰਨ ਕਰਕੇ ਤੂੰ ਆਪ ਹੀ ਵੇਖ ਰਿਹਾ। ਵੇਖ ਹੁੰਦਾ ਪਾਲਣਾ ਕਰਦਾ, ਕਿਰਪਾ ਕਰਕੇ ਮੇਰੇ ਵੱਲ ਵੀ ਵੇਖਣਾ ਕਰ। ਬੇਨਤੀ ਕਰੀਏ ਮਹਾਰਾਜ ਅੱਗੇ। ਹਉ ਪਾਪੀ ਪਾਖੰਡੀਆ ਭਾਈ, ਮਨ ਤਨ ਨਾਮ ਵਸੇਖ ਰਹਾਓ। 637 ਅੰਗ ਤੇ ਫਰਮਾਉਂਦੇ ਨੇ ਭਾਈ, ਭਾਈ ਤੋਂ ਭਾਵ ਭਾਵਨੇ ਯੋਗ ਵਾਹਿਗੁਰੂ, ਅਸੀਂ ਪਾਪੀ ਤੇ ਪਖੰਡੀ ਹਾਂ। ਇੱਕ ਇਹੀ ਵਸੇਖ ਵਿਸ਼ੇਸ਼ਤਾ ਜਿਹੜਾ ਮਨ ਤਨ ਵਿੱਚ ਨਾਮ ਜਪਦੇ ਹਾਂ, ਹੋਰ ਬਸ ਅਸੀਂ ਜਪੀ ਜਾਂਦੇ ਹਾਂ, ਕਿਰਪਾ ਤਾਂ ਬਾਕੀ ਤੁਸੀਂ ਹੀ ਕਰਨੀ ਹੈ। ਅਸੀਂ ਅੰਦਰੋਂ ਮੈਲੇ ਹਾਂ, ਰਹਾਓ, ਵਿਸ਼ਰਾਮ ਦੇ ਕੇ ਫਰਮਾਉਂਦੇ ਨੇ। ਬੇਖ ਮਾਇਆ ਚਿੱਤ ਮੋਹਿਆ ਭਾਈ, ਚਤੁਰਾਈ ਪਤ ਖੋਏ, ਚਿੱਤ ਮਹਿ ਠਾਕੁਰ ਸੱਚ ਵਸੈ ਭਾਈ, ਜੇ ਗੁਰ ਗਿਆਨ ਸਮੋਏ। ਇਹ ਭਾਈ ਭਾਵਨੇ ਯੋਗ ਹਰੀ ਪਰਮੇਸ਼ਰ ਜੀ, ਬੇਖ ਹੁੰਦਾ ਜ਼ਹਿਰ ਰੂਪ ਮਾਇਆ ਨੇ ਚਿੱਤ ਨੂੰ ਮੋਹ ਲਿਆ ਹੈ, ਤਾਂ ਜ਼ਹਿਰ ਪਰ ਲਬੇੜ ਕੇ ਰੱਖੀ ਹੋਈ ਹੈ, ਲਿਸ਼ਕਾ ਕੇ ਮਿੱਠੀ ਮਿੱਠੀ ਬਣਾ ਕੇ ਰੱਖੀ ਹੋਈ ਹੈ, ਸੋਹਣੀ ਚੀਜ਼ ਬਣਾ ਕੇ, ਅਤੇ ਸੰਸਾਰਕ ਚਤੁਰਾਈਆਂ ਵਿੱਚ ਲੱਗ ਕੇ ਅਸੀਂ ਪਾਤਾਪੁਰ ਉਹਨੂੰ ਗਵਾ ਲਿਆ। ਸੋ ਇਹ ਭਾਵਨੇ ਯੋਗ ਸੱਚੇ ਠਾਕੁਰ ਪਰਮੇਸ਼ੁਰ, ਚਿੱਤ ਵਿਛੇ ਤਾਂ ਤੂੰ ਵਸੈ ਵੱਸਦਾ, ਜੇਕਰ ਗੁਰੂ ਸਾਹਿਬ ਜੀ ਗਿਆਨ ਵਿੱਚ ਮੇਲ ਨਾ ਕਰਨ, ਵੱਸਦੇ ਤਾਂ ਤੁਸੀਂ ਅੰਦਰ ਹੀ ਹੋ, ਪਰ ਗੁਰੂ ਸਾਹਿਬ ਇਹ ਕਿਰਪਾ ਕਰਨ ਗਿਆਨ ਵਿੱਚ ਮੇਲਣ ਤਾਂ ਤੁਸੀਂ ਦੇਖਦੇ ਹੋ। ਰੂੜਾਓ ਰੂੜਾਓ ਆਖੀਐ ਭਾਈ, ਰੂੜਾਓ ਲਾਲ ਚਲੂਲ। ਸੋ ਇਸ ਪ੍ਰਕਾਰ ਇੱਥੇ ਜਿਹੜਾ ਹੈ ਨਾ ਕਨੌੜਾ ਹੈ, ਤਿੰਨ ਥਾਂ ਆ, ਰੂੜਾਓ ਰੂੜਾਓ ਆਖੀਐ ਭਾਈ, ਰੂੜਾਓ ਲਾਲ ਚਲੂਲ। ਜੇ ਮਨ ਹਰ ਸਿਉ ਬੈਰਾਗੀ ਹੈ ਭਾਈ, ਦਰ ਘਰ ਸਾਚ ਅਭੂਲ। ਇਹ ਭਾਈ ਭਾਵਨੇ ਯੋਗ ਹਰੀ, ਤੈਨੂੰ ਰੂੜਾਓ ਰੂੜਾਓ, ਰੂੜਾ ਹੁੰਦਾ ਸੁੰਦਰ, ਸੁੰਦਰੀ ਸੁੰਦਰ ਆਖਦੇ ਹਨ ਸਾਰੇ। ਇਹ ਸੁੰਦਰ ਲਾਲ ਪਿਆਰੇ, ਤੇਰਾ ਰੰਗ ਗਾੜਾ ਹੈ, ਚਲੂਲ ਤੋਂ ਭਾਵ ਗਾੜਾ। ਇਹ ਭਾਈ ਤੋਂ ਭਾਵ ਭਾਵਨੇ ਯੋਗ ਹਰੀ ਪਰਮੇਸ਼ੁਰ, ਜੇ ਤੇਰੇ ਨਾਲ ਇਹ ਮਨ ਵੈਰਾਗਵਾਨ ਪ੍ਰੇਮੀ ਹੋ ਜਾਵੇ, ਤਾਂ ਇਹ ਸੱਚੇ ਅਭੁੱਲ ਪਰਮੇਸ਼ੁਰ ਤੂੰ ਘਰ ਦੇ ਅੰਦਰ ਹੀ ਪ੍ਰਾਪਤ ਹੁੰਦਾ। ਫਿਰ ਪਾਤਾਲੀ ਆਕਾਸ਼ ਤੂੰ ਭਾਈ, ਘਰ ਘਰ ਤੂੰ ਗੁਣ ਗਿਆਨ, ਗੁਰ ਮਿਲਿਆ ਸੁੱਖ ਪਾਇਆ ਭਾਈ, ਚੂਕਾ ਮਨੋਂ ਗੁਮਾਨ। ਇਹ ਭਾਈ ਭਾਵਨੇ ਯੋਗ ਹਰੀ ਜੋ ਹੈ ਨਾ, ਪਾਤਾਲੀ ਤੋਂ ਭਾਵ ਪਾਤਾਲਾਂ ਵਿੱਚ, ਅਤੇ ਆਕਾਸ਼ ਦਾ ਆਕਾਸ਼ਾਂ ਵਿੱਚ ਵੀ ਤੂੰ ਹੀ ਹੈ, ਗੁਣ ਅਤੇ ਗਿਆਨ ਰੂਪ ਹੋ ਕੇ ਘਰ ਘਰ ਵਿੱਚ ਤੂੰ ਵਿਆਪਕ ਹੈ। ਇਹ ਭਾਈ ਭਾਵਨੇ ਯੋਗ ਹਰੀ, ਤੂੰ ਸਾਡੇ ਤੇ ਕਿਰਪਾ ਕਰ, ਗੁਰਾਂ ਨਾਲ ਮਿਲਿਆ, ਮਿਲ ਕੇ ਸੁੱਖ ਨੂੰ ਪਾਇਆ, ਹੁਣ ਸਾਨੂੰ ਗੁਰਾਂ ਨਾਲ ਮਿਲ ਦਿਓ। ਅਸੀਂ ਗੁਰਾਂ ਨਾਲ ਹੀ ਕਿਉਂਕਿ ਮਿਲ ਕੇ ਸੁੱਖ ਪਾਇਆ। ਮਨੋ ਹੁੰਦਾ ਮਨ ਵਿੱਚੋਂ, ਗੁਮਾਨ ਹੁੰਦਾ ਹੰਕਾਰ, ਚੂਕਾ ਹੁੰਦਾ ਦੂਰ ਹੋ ਗਿਆ। ਹੁਣ ਮਨ ਵਿੱਚੋਂ ਜਿਹੜਾ ਹੰਕਾਰ ਹੈ ਉਹ ਦੂਰ ਹੋ ਗਿਆ। ਜਲ ਮਲ ਕਾਇਆ ਮਾਂਜੀਐ ਭਾਈ, ਭੀ ਮਹਿਲਾ ਤਨ ਹੋਏ, ਗਿਆਨ ਮਹਾਰਸ ਨਾਈਐ ਭਾਈ, ਮਨ ਤਨ ਨਿਰਮਲ ਹੋਏ। ਇਹ ਭਾਈ ਭਾਵਨੇ ਯੋਗ ਹਰੀ ਪਰਮੇਸ਼ੁਰ, ਪ੍ਰਤੱਖ ਪਾਣੀ ਵਿੱਚ ਕਾਇਆ ਨੂੰ ਮਲ ਕੇ ਮਾਂਜਣਾ ਵੀ ਕਰੀਏ, ਜੇ ਸਰੀਰ ਨੂੰ ਧੋਈਏ ਤਾਂ ਫਿਰ ਇਹ ਸਰੀਰ ਮੈਲਾ ਹੋ ਜਾਂਦਾ, ਇਹ ਮੈਲੇ ਦਾ ਮੈਲਾ ਹੀ, ਕਾਚੀ ਭੀਤ ਨਾ ਹੋਏ ਸ਼ੁੱਧ। ਮਿੱਟੀ ਦੀ ਕੰਧ ਨੂੰ ਜਿੰਨਾ ਮਰਜ਼ੀ ਧੋ ਲਓ, ਉਹ ਕਿਹੜਾ ਸ਼ੁੱਧ ਹੁੰਦੀ ਹੈ, ਐਵੇਂ ਸਰੀਰ ਮਿੱਟੀ ਹੈ, ਫਿਰ ਮੁੜਕਾ ਆ ਜਾਣਾ, ਫਿਰ ਅੱਖਾਂ 'ਚ ਗੇਡਾ ਆ ਜਾਣੀ, ਕੰਨਾਂ 'ਚ ਮੈਲ ਆ ਜਾਣੀ, ਸਰੀਰ ਗੰਦਗੀ ਦਾ ਥੈਲਾ ਹੀ ਹੈ। ਇਹ ਭਾਈ ਭਾਵਨੇ ਯੋਗ ਹਰੀ, ਗਿਆਨ ਰੂਪ ਮਹਾਰਸ ਵਿੱਚ ਨਹਾਈਆ, ਜੇ ਇਸ਼ਨਾਨ ਕਰੀਏ ਤਾਂ ਮਨ ਤਨ ਸ਼ੁੱਧ ਹੋ ਜਾਂਦਾ। ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇਹ, ਪਾਹਣ ਨੀਰ ਪਖਾਲੀਐ ਭਾਈ, ਜਲ ਮੈਂ ਬੂਡੈ ਤੇਹ।
ਇਹ ਭਾਈ ਭਾਵਣੇ ਯੋਗ ਹਰੀ ਪਰਮੇਸ਼ਰ ਦੇਵੀ ਦੇਵਤਿਆਂ ਦਾ ਜੋ ਪੂਜਣਾ ਨਾ ਉਹਨਾਂ ਤੋਂ ਮੰਗਣਾ ਕੀ ਆ ਤੇ ਉਹਨਾਂ ਨੇ ਦੇਣਾ ਕੀ ਆ ਫਿਰ ਜਵਾਬ ਵੀ ਦੇ ਜਾਂਦੇ ਹੋ ਕਈ ਗੱਲਾਂ ਚ ਪੁੱਛ ਕੇ ਦੇਖ ਲਿਓ ਜੇ ਇੱਕ ਨੂੰ ਮਿਲਦਾ ਪੁੱਛ ਲਓ ਕਿ ਮੁਕਤੀ ਦੇ ਦਿਓ ਜਦੇ ਹੀ ਅਲੋਪ ਹੋ ਜਾਂਦੇ ਕਹਿੰਦੇ ਇਹ ਨਹੀਂ ਮੈਂ ਦੇ ਸਕਦਾ ਪੈਸਾ ਮੰਗ ਲਾ ਹੋਰ ਮੰਗ ਲਾ ਹੋਰ ਮੰਗ ਲਾ ਹੋਰ ਸਭ ਕੁਝ ਦੇ ਦਿੰਦੇ ਆ ਨਾਮਦਾਨ ਮੰਗ ਕੇ ਦੇਖਿਓ ਤਾਂ ਕਿਸੇ ਤੋਂ ਨਾਮਦਾਨ ਵੇਲੇ ਜਵਾਬ ਦੇ ਜਾਂਦੇ ਆ ਕਹਿੰਦੇ ਇਹ ਨਹੀਂ ਮੈਂ ਦੇ ਸਕਦਾ ਪਰਮੇਸ਼ਰ ਹੀ ਦੇ ਸਕਦਾ ਹੈ ਕਹਿੰਦੇ ਭਾਈ ਤੋਂ ਭਾਵ ਭਾਵਣੇ ਜੋਗ ਹਰੀ ਪਾਹਣ ਹੁੰਦਾ ਪੱਥਰ ਨੂੰ ਜੇ ਨੀਰ ਵਿੱਚ ਰੱਖੀਏ ਨਾ ਪਾਣੀ ਵਿੱਚ ਧੋਣਾ ਕਰੀਏ ਉਹ ਤੇਹ ਹੁੰਦਾ ਹਿੱਤ ਕਰਕੇ ਜਲ ਵਿੱਚ ਹੀ ਡੁੱਬ ਜਾਂਦਾ ਜਲ ਮੈਂ ਬੂਡਾ ਤੇਹ ਇਸ ਕਰਕੇ ਉਹ ਪਾਣੀ 'ਚ ਹੀ ਡੁੱਬ ਜਾਂਦਾ ਜੇ ਪਾਣੀ 'ਚ ਰੱਖੀਏ ਉਹਨੂੰ ਗੁਰਬਿਨ ਅਲੱਖ ਨਾ ਲਖੀਐ ਭਾਈ ਜੱਗ ਬੂਡਾ ਪਤ ਖੋਏ ਮੇਰੇ ਠਾਕੁਰ ਹਾਥ ਵਡਾਈਆਂ ਭਾਈ ਜੈ ਭਾਵੈ ਤੈ ਦੇ ਇਹ ਭਾਵਨੇ ਯੋਗ ਹਰੀ ਗੁਰਾਂ ਤੋਂ ਬਿਨਾਂ ਅਲੱਖ ਪਰਮਾਤਮਾ ਜਿਹੜਾ ਹੈ ਉਹ ਜਾਣਿਆ ਨਹੀਂ ਜਾਂਦਾ ਪਤ ਆਵਰੋ ਨੂੰ ਖੋ ਕੇ ਜਿਹੜਾ ਜੀਵ ਹੈ ਨਾ ਜਗਤ ਵਿੱਚ ਡੁੱਬ ਰਿਹਾ ਪੱਥਰ ਵਾਂਗੂ ਇਹ ਮੇਰੇ ਭਾਈ ਭਾਵਨੇ ਯੋਗ ਠਾਕੁਰ ਸਭ ਵਡਿਆਈਆਂ ਤੇਰੇ ਹੱਥ ਵਿੱਚ ਹੀ ਨੇ ਜਿਹਨੂੰ ਚਾਹੁੰਦਾ ਉਹਨੂੰ ਹੀ ਦਿੰਦਾ ਹੈ ਇਸ ਤਰ੍ਹਾਂ ਤੇਰੀ ਕਿਰਪਾ ਹੁੰਦੀ ਆ ਬਈਅਰ ਬੋਲੈ ਮੀਠਲੀ ਭਾਈ ਸਾਚ ਕਹਿ ਪਿਰ ਭਾਏ ਬਿਰਹਿ ਬੇਧੀ ਸੱਚ ਵਸੀ ਭਾਈ ਅਦਕ ਰਹੀ ਹਰ ਨਾਏ ਸੋ ਇਸ ਪ੍ਰਕਾਰ ਫਰਮਾਉਂਦੇ ਹਨ ਇਹ ਭਾਵਨੇ ਯੋਗ ਹਰੀ ਪਰਮੇਸ਼ਰ ਨੂੰ ਫਰਮਾਉਂਦੇ ਨੇ ਜੋ ਜਗਿਆਸੂ ਰੂਪ ਬਈਅਰ ਹੁੰਦੀ ਇਸਤਰੀ ਇਹ ਮੀਠਲੀ ਹੁੰਦੀ ਮਿੱਠੇ ਬਚਨ ਬੋਲੈ ਤੋਂ ਭਾਵ ਬੋਲਦੀ ਹੈ ਤੇ ਪਿਰੀ ਵਿੱਚ ਭਾਏ ਹੁੰਦਾ ਪ੍ਰੇਮ ਕਰਕੇ ਸੱਚ ਨਾਮ ਕਹਿ ਕਹਿੰਦੀ ਹੈ ਉਹੀ ਪਿਰ ਭਾਈ ਸੋ ਇਸ ਕਰਕੇ ਉਹ ਪਤੀ ਨੂੰ ਭਾਉਂਦੀ ਹੈ ਇਹ ਭਾਵਨੇ ਯੋਗ ਹਰੀ ਪਰਮੇਸ਼ਰ ਜੋ ਬਿਰਹ ਬੇਦੀ ਪ੍ਰੇਮ ਵਿੱਚ ਵਿੰਨੀ ਗਈ ਹੈ ਸੱਚੇ ਨਾਮ ਦੇ ਵਿੱਚ ਵਸੀ ਹੈ ਉਹੀ ਬਹੁਲਤਾ ਕਰਕੇ ਹਰੀ ਨਾਮ ਦੇ ਵਿੱਚ ਲੱਗ ਰਹੀ ਹੈ ਸਭ ਕੋ ਆਖੈ ਆਪਣਾ ਭਾਈ ਗੁਰ ਤੇ ਬੁੱਝੈ ਸੁਜਾਨ ਜੋ ਬੀਧੇ ਸੇ ਉਬਰੇ ਭਾਈ ਸ਼ਬਦ ਸੱਚਾ ਨੀਸਾਨ ਇਹ ਭਾਵਨੇ ਯੋਗ ਹਰੀ ਤੈਨੂੰ ਸਭ ਕੋਈ ਆਪਣਾ ਆਖਦਾ ਇਹ ਪਰਮੇਸ਼ਰ ਸਾਡਾ ਆਪਣਾ ਹੈ ਸਾਡਾ ਆਪਣਾ ਪਰ ਗੁਰਾਂ ਪਾਸੋਂ ਜੋ ਸਮਝਦਾ ਬੁੱਝਦਾ ਉਹ ਚਤੁਰ ਹੈ ਸਿਆਣਾ ਹੈ ਇਹ ਭਾਵਨੇ ਯੋਗ ਹਰੀ ਨਿਸ਼ਾਨ ਤੋਂ ਪਾ ਪ੍ਰਗਟੀ ਜੋ ਪੁਰਸ਼ ਗੁਰ ਉਪਦੇਸ਼ ਰੂਪ ਸੱਚੇ ਪਰਵਾਨੇ ਦੇ ਵਿੱਚ ਤਦਾਕਾਰ ਹੋਏ ਨੇ ਉਹ ਤਰ ਗਏ ਨੇ ਉਹ ਉਬਰੇ ਤੋਂ ਪਾਪ ਬਚ ਗਏ ਉਹਨਾਂ ਤੇ ਕਿਰਪਾ ਹੁੰਦੀ ਹੈ ਈਂਧਨ ਅਧਿਕ ਸਕੇਲੀ ਹੈ ਭਾਈ ਪਾਵਕ ਰੰਚਕ ਪਾਏ ਖਿਨ ਪਲ ਨਾਮ ਹਿਰਦੈ ਵਸੈ ਭਾਈ ਨਾਨਕ ਮਿਲਣ ਸੁਭਾਏ ਸੋ ਮਹਾਰਾਜ ਫਰਮਾਉਂਦੇ ਭਾਵਨੇ ਯੋਗ ਹਰੀ ਹੈ ਪਰਮੇਸ਼ਰ ਜਿਵੇਂ ਈਂਧਨ ਹੁੰਦੀਆਂ ਲੱਕੜਾਂ ਲੱਕੜਾਂ ਬਹੁਤ ਸਾਰੀਆਂ ਸਕੇਲੀਆਂ ਹੁੰਦੀਆਂ ਇਕੱਠੀਆਂ ਜੇ ਕਰੀਏ ਉਸ ਦੇ ਵਿੱਚ ਰੰਚਕ ਭਰ ਪਾਵਕ ਹੁੰਦੀ ਅੱਗ ਅੱਗ ਪਾ ਦਈਏ ਸਾਰੀਆਂ ਸਵਾਹ ਹੋ ਜਾਂਦੀਆਂ ਇਸੇ ਤਰ੍ਹਾਂ ਇਹ ਭਾਵਨੇ ਯੋਗ ਹਰੀ ਪਰਮੇਸ਼ਰ ਇੱਕ ਪਲ ਦਾ ਖਿਨ ਭਰ ਵੀ ਤੇਰਾ ਨਾਮ ਹਿਰਦੇ 'ਚ ਵਸ ਜਾਏ ਨਾ ਤਾਂ ਸਾਰੇ ਹੀ ਪਾਪ ਭਸਮ ਹੋ ਜਾਂਦੇ ਨੇ ਸੁਭਾਵਕ ਹੀ ਤੇਰੇ ਨਾਲ ਸਾਡਾ ਮਿਲਣਾ ਹੁੰਦਾ ਮਹਾਰਾਜ ਨੇ ਕਈ ਥਾਈਂ ਬਾਣੀ 'ਚ ਪ੍ਰਮਾਣ ਦਿੱਤੇ ਨੇ ਸੋ ਇਸ ਪ੍ਰਕਾਰ ਈਂਧਣ ਕੀਤੋ ਮੂੰਹ ਘਣਾ ਭੋਰੀ ਦਿੱਤੀ ਮੁਭਾਹੇ ਮਨ ਵਸੰਦੜੋ ਸੱਚ ਸਹੋ ਨਾਨਕ ਖੱਬੇ ਡੁੱਖੜੇ ਵਲਾਹੇ ਇਸ ਤਰ੍ਹਾਂ ਨਾਮ ਜਪਣ ਦੇ ਨਾਲ ਕਿਰਪਾ ਹੋ ਜਾਂਦੀ ਹੈ ਲਾਖ ਮੜਿਆ ਕਰ ਏਕ ਠੇ ਏਕ ਰੱਤੀ ਲੈ ਭਾਹੇ ਇੱਕ ਕਿਣਕਾ ਮਾਤਰ ਅੱਗ ਡਿੱਗ ਪਏ ਨਾ ਕਿਣਕਾ ਵੀ ਲੱਖਾਂ ਮਣ ਲੱਕੜੀਆਂ ਸਾੜ ਦਿੰਦੀ ਹੈ ਨਾਮ ਦਾ ਇੱਕ ਕਿਣਕਾ ਹਿਰਦੇ 'ਚ ਵਸ ਜਾਏ ਲੱਖਾਂ ਪਾਪ ਸੜ ਜਾਂਦੇ ਮਹਾਰਾਜ ਕਹਿੰਦੇ ਨੇ ਸੋ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਨੇ ਪਾਵਨ ਪਵਿੱਤਰ ਉਪਦੇਸ਼ ਜੋ ਹੈ ਦਾਤ ਬਖਸ਼ਿਸ਼ ਕੀਤੀ ਹੈ ਫਿਰ ਸਤਿਗੁਰੂ ਅੱਗੇ ਕਿਰਪਾ ਕਰਨਗੇ ਸ਼ਰਵਣ ਕਰਾਂਗੇ ਪਿਆਰ ਸਤਿਕਾਰ ਦੇ ਸਹਿਤ ਵਾਹਿਗੁਰੂ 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 ਵਾਹਿਗੁਰੂ